आ कादे लई बना रहे हो? सवेरे जाना मत्था साजरे टेकन, जिवें पर परसों गए थे। ए उदन मिठिया रोटियां दा थी, अज गुलगुले कचौरियां दा। ए शाम नूं बना के रख लेने आ। किन्ने क बनाने हुंदे? 5-7 क? पूरे 9 गुलगुले ते तेल नहीं गरम। कचौरियां अच्छा जी, एक अद्धा वध बन गया तां उह टेस्ट ली है, बाकी नहीं। 9 गुलगुले माता दे नां दे। ਬਾ ਕੱਲੇ ਗੁਲਗੁਲੇ ਹੁੰਦੇ ਨੇ? ਨਾ ਜਾਏ ਸੱਤ ਕੱਲੇ ਗੁਲਗੁਲੇ ਹੁੰਦੇ ਨੇ ਮਹਾ। ਹਾਂ ਉੱਥੇ ਗੁਲਗੁਲੇ ਦਾ ਜੀਦਾ। ਆ ਵੈਰੀ ਗੁੱਡ, ਇਹਨੂੰ ਦੱਤਾ ਕਰੋ ਪਹਿਲਾਂ। ਆ ਦੇ ਮਨ ਆ ਮੈਨੇਜਰ ਦੀ ਸੁਣ, ਆ ਮੈਨੇਜਰ ਦੀ ਸੁਣ ਲਓ, ਤੇਲ ਦੱਤਾ ਕਰ ਲਈ ਕਹਿ ਰਿਹਾ। ਉਹ ਜਾਣਾ ਤਾਂ ਨਹੀਂ ਮੈਨੂੰ। ਨਹੀਂ ਐਂ ਦੱਸੋ, ਗੁਲਗੁਲਾ ਬਣ ਰਿਹਾ ਠੰਡੇ ਤੇਲ 'ਚ ਬਣ ਰਿਹਾ? ਨਾਲ ਬਣ ਰਿਹਾ ਨਹੀਂ ਹੁੰਦਾ ਕਿ ਅੰਦਰ ਹੋਰ ਆਂਟੀ ਲਿਆ ਤੂੰ ਦੁੱਧ ਪਾ ਕੇ ਦੇ ਮੈਨੂੰ ਪੀਣ ਦੀ। ਜੋਤੀ ਮੈਂ ਤੈਨੂੰ ਕੀ ਕਹਿਣਾ, ਸਵੇਰੇ ਚੱਲੀ ਫਿਰ ਮੱਥਾ ਟੇਕਣਾ। ਆਂਟੀ ਮੈਨੂੰ ਨੀ ਪਤਾ ਮੱਥਾ ਟੇਕਣ ਜਾਂਦੇ ਰਹੇ ਆ ਬੀਬੀ ਉਹਨਾਂ ਨਾਲ ਵੀ। ਕਿਹੜਾ ਬਜਾਜ ਚੇਤਕ? ਮਾਤਾ ਨੇ ਕਿਹੜਾ ਸਾਈਜ਼ ਦੇਖ ਕੇ ਗੁਲਗੁਲੇ ਦੇਖੇ? ਸਵੇਰੇ ਸਵੇਰੇ ਉੱਠ ਚੁੱਕੇ ਹੋ ਤੇ ਜਪ ਨੂਰ ਵੀ ਉੱਠ ਖੜੀ ਆ ਤੇ ਵੀਰੇ ਮਾਤਾ ਦੇ ਜਾਣਾ ਮੱਥਾ ਟੇਕਣ। ਹੁਣ ਆਪਾਂ ਨੇ ਸਵੇਰ ਦੇ ਬਚ ਚੁੱਕੇ ਨੇ 5, ਜਪ ਨੂਰ ਨੇ ਚਾਹ ਪੀ ਲਈ, ਮੈਂ ਵੀ ਪੀ ਲਈ ਅਤੇ ਰਾਤ ਜਿਹੜੇ ਗੁਲਗੁਲੇ ਬਣਾਏ ਸੀ ਹੁਣ ਉਹਨਾਂ ਦਾ ਜਾਵਾਂਗੇ ਮੱਥਾ ਟੇਕਣ। ਆਪਾਂ ਜੁੜੇ ਰਹੋ ਵਲੌਗ ਨਾਲ। ਮਾਤਾ ਰਾਣੀ ਆ ਗਏ ਚੱਲੀਏ ਮੱਥਾ ਟੇਕਣ। ਕੁੱਤਾ ਪੈ ਗਿਆ ਸੀ ਪਿੱਛੇ, ਇੱਕ ਗੱਲ ਹੋਰ ਦੇਖੀ, ਜੇ ਆਪਾਂ ਤੁਰ ਕੇ ਹੁੰਦੇ ਫਿਰ ਤਾਂ ਸਵਾਰ ਕੇ ਪੈਣਾ ਸੀ ਪਿੱਛੇ। ਮੈਂ ਤਾਂ ਵਧੀਆ ਮੋਟਰਸਾਈਕਲ ਚੱਕ ਲਿਆ, ਜਿਹੜਾ ਮੋਟਰਸਾਈਕਲ ਦਾ ਖੜਕਾ ਜਿਹਾ ਹੋਈ ਗਿਆ ਨਾ, ਰੇਸ ਹੀ ਆਏਗੀ, ਉਹ ਤਾਂ ਡਰ ਗਿਆ ਇਹ। ਲਓ ਵੀ ਪਹੁੰਚ ਚੁੱਕੇ ਨੇ ਜਪ ਨੂਰ, ਅਸੀਂ ਮਾਤਾ ਦੇ ਮੱਥਾ ਟੇਕਣ ਉਦਣ ਵਾਂਗ। ਪਰਸੋਂ ਵਾਲੇ ਬਲੌਗ 'ਚ ਵੀ ਮੱਥਾ ਟੇਕਿਆ ਸੀ, ਅੱਜ ਫਿਰ ਤੋਂ ਆ ਕੇ ਮੱਥਾ ਟੇਕਣਾ। ਉਦਣ ਮਿੱਠੀਆਂ ਰੋਟੀਆਂ ਸੀ, ਅੱਜ ਗੁਲਗੁਲੇ। ਇਹ ਵੀਰੋ 9 ਗੁਲਗੁਲੇ ਟੇਕੀ ਦੇ ਨੇ ਮੱਥਾ, 9 ਗੁਲਗੁਲਿਆਂ ਦਾ ਬਣਾ ਕੇ ਟੇਕਦਿਆਂ ਮੱਥਾ ਸੀ। ਜੈ ਹੋ ਮਾਤਾ ਰਾਣੀ। ਨਾਲ ਦੀਆਂ ਮੱਥਾ ਟੇਕਿਆ ਕਰਨੂਰ। ਦੇਖੋ ਆਲੇ ਦੁਆਲੇ ਵੀਰੇ ਗੁਰਦੁਆਰੇ ਲੱਗੇ ਹੋਏ ਨੇ। ਉੱਥੇ ਦੇਖੋ ਬਾਬਾ ਮੰਗਲਦਾਸ ਜੀ ਦੇ ਵੀ ਲੱਗਿਆ ਵਾ ਸਪੀਕਰ, ਜਿਹਨੂੰ ਗੁਰਬਾਣੀ ਚੱਲ ਰਹੀ ਹੈ ਮੇਰੇ ਖਿਆਲ 'ਚ। ਇੱਧਰੋਂ ਮਾਤਾ ਰਾਣੀਆਂ ਦੇ ਵੀ ਬਸ ਮੱਥਾ ਟੇਕਣਾ ਸਟਾਰਟ ਹੋ ਚੱਲਿਆ, ਇਕੱਠ ਹੋ ਚੱਲਿਆ। ਬਹੁਤ ਪੁਰਾਣਾ ਦਰਖਤ ਆ ਵੀਰੇ ਇਹ।
ਇੱਧਰ ਹੀ ਟਿਕਣਾ ਕਿ ਉੱਧਰ ਵੀ ਟਿਕਣਾ ਹੁੰਦਾ ਗੁਲਗੁਲਿਆਂ ਦਾ ਹੈ ਨਾ ਮਿੱਠੀ ਰੋਟੀ ਮਿੱਠੀ ਰੋਟੀਆਂ ਟਿਕਦਾ ਉੱਧਰ ਹੈ ਦੇਖੋ ਵੀਰੋ ਮਾਤਾ ਰਾਣੀ ਦੇ ਥਾਨ ਬਣੇ ਵੀ ਆਹੋ ਇੱਧਰ ਕਿਤੇ ਰੱਖ ਦੇ ਕਹਿੰਦੀ ਇੱਕ ਮਾਤਾ ਖਾ ਜੀ ਆਹੋ ਇਹ ਭੋਗ ਲੱਗ ਜਾਂਦਾ ਹੈ ਇਹਦੀ ਚਲੋ ਜੀ ਆਓ ਵੀ ਚੱਪਲਾਂ ਜੱਪ ਨੂਰ ਲੈ ਮਾਤਾ ਦੇ ਮੱਥਾ ਟੇਕਣ ਦੀ ਖੁਸ਼ੀ 'ਚ ਆਉਣ ਡਿਸਪੋਜ਼ਲ ਦੇ ਕੱਪ ਚਾਹ ਪੀਣ ਲੱਗੀ ਉੱਤੇ ਡੋਲੀ ਚਾਹ ਮੂਹ ਗਈ ਹੈਂ ਕਹਿ ਨੂਰ ਨਾਣੀ ਏ ਨਾਣੀ ਏ ਨਾਣੀਆ ਦੇਖੀ ਇਹ ਦੇਖੀ ਆ ਗਏ ਭਾਈ ਜਾ ਸਾਹਮਣੇ ਆ ਆਂਟੀ ਇੱਕ ਗੱਲ ਹੋਰ ਦੇਖ ਲਈ ਸ਼ਾਮ ਨੂੰ ਕਦੇ ਨਹੀਂ ਬੋਲੂਗੀ ਥੱਕੀ ਜਾ ਰਹੀ ਹੁੰਦੀ ਆ ਸਵੇਰੇ ਸਵੇਰੇ ਦੇਖੀ ਹੁਣ ਦੁੱਧ ਪੀ ਕੇ ਐਕਟਿਵ ਹੋਈ ਹੋਣੀ ਆਹ ਕੌਲਿਆਂ ਮੱਥਾ ਟੇਕੀ ਦਿੰਦਾ ਕੇ ਹੈਨਾ ਪਾਣੀ ਚੜ੍ਹਾ ਕੇ ਲੱਗ ਗਈਆਂ ਬਣਨ ਗੁਲਗੁਲੇ ਕਚੌਰੀਆਂ ਕਚੌਰੀ ਨਹੀਂ ਬਣਦੀ ਹੈਂ ਸਾਡੇ ਘਰ ਆਪਣੇ ਘਰ 'ਚ ਤਾਂ ਤੂੰ ਹੀ ਸ਼ੈਫ ਆ ਇੱਕ ਹੁਣ ਹੈ ਨਾ ਮੰਮੀ ਜੀ ਤਾਂ ਨਿਗਾਹ ਨੂੰ ਖੜ ਗਈ ਉਹ ਤਾਂ ਲੂਣ ਵੱਧ ਪਾਉਂਦੀ ਆ ਦਾਲ ਸਬਜ਼ੀ 'ਚ ਹੁਣ ਉੱਬੜ ਲੱਗਿਆ ਤੇਲ ਦੇਖੀ ਪਹਿਲਾਂ ਠੰਡੇ ਤੇ ਨਾ ਚੱਲ ਹੋ ਜੂ ਗਰਮ ਕਚੌਰੀਆਂ ਬਣਨਗੀਆਂ ਹੈ ਚਾਹ ਹੋ ਰਹੀ ਆ ਗਰਮ ਚਾਹ ਪਾਈਏ ਹੁਣ ਚਾਹ ਯਾਨੀ ਘੰਟਾ ਕੁ ਪਹਿਲਾਂ ਬਣਾਈ ਦੀ ਚਾਹ ਇਹ ਮੋ ਚੱਲ ਵਾਧੂ ਬਰਸੀਨ ਦਿੱਤਾ ਇਹ ਲਿਆ ਕੇ ਤਾਂ ਹੀ ਸਿੜਤਾ ਉਰੇ ਖਾਈ ਜਾਣ ਕੇ ਡੰਗਰ ਕਿ ਨਹੀਂ ਆਦੇ ਇੱਕ ਗੈਂਤ ਆ ਕੇ ਲੱਗ ਗਈ ਖਾਣ ਵਿਚਾਰੀ ਥੱਲੇ ਵਾਲਾ ਮੁੜ ਕੇ ਨਹੀਂ ਹੁੰਦਾ ਪੀੜਾ ਪੈ ਗਿਆ ਕਿਹੜਾ ਗਲ ਗਿਆ ਇੱਕ ਗੱਲ ਦੇਖ ਲਈ ਜੇ 7-8 ਆ ਗਏ ਨਾ ਇਹਨਾਂ ਲਪੇਟ ਲਪੇਟ ਸਿੜ ਦੇਣਾ ਬਰਸੀਨ ਇਹ ਬਣ ਗਈ ਕਚੌੜੀ ਕਿਆ ਬਣ ਗਈ ਕਚੌੜੀ ਅਬ ਇਸਕਾ ਹੋ ਗਿਆ ਲੇਪ ਪੰਜ ਕੁ ਮਿੰਟ ਤਾਂ ਲੱਗਦੇ ਹੋਣੇ ਇੱਕ ਕਚੌਰੀ ਬਣਨ ਇਹਦਾ ਮਤਲਬ ਤੂੰ ਇੱਕ ਘੰਟੇ 'ਚ ਕੱਢੇਗੀ 8 ਕਚੌਰੀਆਂ ਮੰਮੀ ਏ ਤੈਨੂੰ ਗੁਲਗੁਲੇ ਲੈਣ ਭੇਜਿਆ ਦੀ ਤੈਂ ਗੁਲਗਲੀਆਂ ਲਿਆਂਦੀਆਂ ਛੋਟੀਆਂ ਛੋਟੀਆਂ ਗੁਲਗਲੀਆਂ ਨੇ ਦੇਖੀ ਆਹ ਗੁਲਗਲੇ ਨੇ ਆਹ ਗੁਲਗਲੀਆਂ ਲਿਆਤੀਆਂ ਲੈ ਹਾਂਜੀ ਵੀਰੋ ਆਪਾਂ ਮਸ਼ੀਨ ਅੱਜ ਬਾਹਰ ਕੱਢ ਲਈ ਸੀ ਅਤੇ ਇਹਦਾ ਜਿਹੜਾ ਵੀ ਸਮਾਨ ਖੋਲ੍ਹਿਆ ਵਾ ਸੀ ਉਹ ਸਾਰਾ ਕੱਸਣਾ ਸੀ ਆਪਾਂ ਨੇ ਪਹਿਲਾਂ ਮਸ਼ੀਨ ਨੂੰ ਧੋਤਾ ਅਤੇ ਬਾਹਰ ਕੱਢ ਕੇ ਟਰੈਕਟਰ ਮਗਰ ਪਾ ਕੇ ਖੜਾਤੀ ਹੁਣ ਆਹ ਦੇਖੋ ਮਸ਼ੀਨ ਦੇ ਜਿਹੜੇ ਆਹ ਚੂਹੇ ਨੇ ਵੀਰੋ ਵਿੱਚ ਦੇਖੋ ਆਹ ਜਿਹੜੇ ਚੂਹੇ ਨੇ ਸਰੀਏ ਘੱਸ ਗਏ ਨੇ ਅਤੇ ਇਹਨਾਂ ਨੂੰ ਆਪਾਂ ਹੁਣ ਚੱਜ ਨਾਲ ਬੈਲਟ ਕਰਾਂਗੇ ਲਾਵਾਂਗੇ ਅਤੇ ਇੱਧਰਲੀ ਸਾਈਡ ਆ ਜਾਓ ਵੀਰੋ
आ देखो आ मशीन की बास्कट पाई है थले दिखा ना आ देखो आ बास्कट फिट करी है मशीन की चारे नट थले बढ़ के फिट हुई है तो आ जी पुली है भीरो पिछले साल चल चल के निकल गई सी कटर तो यह कट के फिट करनी है दोबारा ये तक सरिए लैब है चैन बहुत टाइट हुई भी ये करके तो आ सारी टाई रड खिच पै जी ये करके तो यह सारा खुल के सिस्टम गुणिया पाना पेगा फिर दोबारा बाकी तो सारा मशीन का ओके है भीरू आ ट्रैक्टर देख लो ये थोनू दिखाया पिछले ब्लॉग से धो धो के शू शू सारी खोली भी पहले तो यार भीरू छोटा भाई बैल्ड कर रहा थी दाने वाला टप्पा देखो यदा मूँह चौड़ा कर जाता टप्पा बट्टा च बज बज के ना मूँह चौड़ा कर जाता टप्पा ये तो हूँ सरिए लाते तीन बिच खिचा जाने कि वजन जिन्ना मर्जी पै जाए बिच दाने दुने का यह मूँह नहीं चौड़ा करूगा वैल्डिंग कर तू मिस्त्री पर एक गल कैमरे से लश्कोर नहीं बनती है ना नहीं आती भीरू अपने मशीन का लीवर लाता तो मशीन चैक कर ली आ कोई बिचो आवाज नहीं आती कोई हरकत नहीं हैगी यानी कि सारे बैरिंग खाली ने सही चल रही है हम ग्रीस ग्रूस मार देंगे जोड़ा पुराना ग्रीस है वह गर्म होकर चल जूगा।